ਪੰਜਾਬ ਦੇ ਵਿੱਚ ਕੈਪਟਨ ਸਰਕਾਰ ਆਉਣ ਤੋਂ ਬਾਅਦ ਮਾਈਨਿੰਗ ਨੂੰ ਲੈ ਕੇ ਬਹੁਤ ਸਾਰੇ ਸਿਆਸੀ ਰੌਲੇ ਪਏ ਅਤੇ ਇੱਕ ਰੌਲਾ ਗੁਰਦਾਸਪੁਰ ਵੀ ਪਿਆ। ਪੰਜਾਬ ਦੇ ਸਾਬਕਾ ਮੰਤਰੀ ਸੇਵਾ ਸਿੰਘ ਸੇਖਵਾਂ ਦੇ ਬੇਟੇ ਦਾ ਜਗਰੂਪ ਸਿੰਘ ਸੇਖਵਾਂ, ਉਹਨਾਂ 'ਤੇ ਵੀ ਇੱਕ ਪਰਚਾ ਦਰਜ ਹੋਇਆ ਜਿਨ੍ਹਾਂ ਨੂੰ ਅੱਜ ਪੰਜਾਬ ਅਤੇ ਹਰਿਆਣਾ ਹਾਈਕੋਰਟ ਦੇ ਵਿੱਚੋਂ ਬੇਲ ਮਿਲ ਚੁੱਕੀ ਹੈ। ਸੋ ਜਾਣਦੇ ਹਾਂ ਪੂਰਾ ਮਾਮਲਾ ਜਗਰੂਪ ਸਿੰਘ ਸੇਖਵਾਂ ਤੋਂ। ਸੇਖਵਾਂ ਸਾਹਿਬ, ਕੀ ਇਹ ਪੋਲੀਟੀਕਲ ਵੈਂਡਾਟਾ ਸੀ ਤੁਹਾਡੇ ਅਗੇਂਸਟ FIR ਜਿਹੜੀ ਇਲੀਗਲ ਮਾਈਨਿੰਗ ਦੀ ਹੈ? ਬਿਲਕੁਲ ਜੀ, ਇਹ ਪੋਲੀਟੀਕਲ ਵੰਡਾਤਾ। ਜੇ ਤੁਸੀਂ ਮੇਰੇ 'ਤੇ ਐਲੀਗੇਸ਼ਨ ਦੇਖੋ ਕਿ 2012 ਤੋਂ 2015 ਤੱਕ ਮੈਂ ਇਲੀਗਲ ਮਾਈਨਿੰਗ ਕੀਤੀ ਹੈ, ਔਰ ਜਿਹੜੀ ਕੰਪਲੇਨ ਹੈ ਉਹ ਇੱਕ ਕਾਂਗਰਸ ਦਾ ਸੈਕਟਰੀ ਹੈ ਬਲਵਿੰਦਰ ਸਿੰਘ ਭਿੰਦਾ, ਜਿਹੜਾ ਕਿ ਬਾਜਵਾ ਫੈਮਿਲੀ ਦੇ ਸਰਦਾਰ ਪ੍ਰਤਾਪ ਸਿੰਘ ਬਾਜਵਾ, ਸਰਦਾਰ ਫਤਿਹਜੰਗ ਸਿੰਘ ਬਾਜਵਾ ਜਿਹੜੇ ਲੋਕਲ MLA ਨੇ, ਇਹ ਉਹਨਾਂ ਦਾ ਏਡ ਆ, ਉਹਨਾਂ ਦਾ ਕਰੀਬੀ ਆ, ਉਹਦੀ ਕੰਪਲੇਂਟ 'ਤੇ ਜਿਹੜਾ ਉਹ ਸਾਡੇ 'ਤੇ ਪਰਚਾ ਦਰਜ ਕੀਤਾ ਗਿਆ। ਅਤੇ ਜੇ ਅਸੀਂ ਲੀਗਲ ਐਂਗਲ ਦੇਖੀਏ ਤਾਂ ਜੇ ਮਾਈਨਿੰਗ ਦਾ ਪਰਚਾ ਦਰਜ ਹੋਣਾ ਹੈ ਤਾਂ ਬੇਸਿਕਲੀ ਜਿਹੜੀ ਮਾਈਨਿੰਗ ਆਫਿਸਰ ਨੇ ਲੋਕਲ, ਜਿਹੜਾ ਗਵਰਨਮੈਂਟ ਦਾ ਨੁਮਾਇੰਦਾ ਹੁੰਦਾ, ਉਹਦੀ ਕੰਪਲੇਂਟ 'ਤੇ ਪਰਚਾ ਹੋ ਸਕਦਾ, ਕਿਸੇ ਪ੍ਰਾਈਵੇਟ ਬੰਦੇ ਦੀ ਕੰਪਲੇਂਟ 'ਤੇ ਪਰਚਾ ਨਹੀਂ ਹੋ ਸਕਦਾ, ਜਿਹੜਾ ਕਿ ਕਲੀਅਰ ਕੱਟ ਕੇਸ ਜਿਹੜਾ ਉਹ ਪੋਲੀਟੀਕਲ ਵੰਡਾਟਾ ਦਾ ਹੈਗਾ। ਤੁਹਾਡੇ ਮੁਤਾਬਿਕ ਕੀ ਪ੍ਰਤਾਪ ਸਿੰਘ ਬਾਜਵਾ ਦੇ ਇਨਫਲੂਐਂਸ ਅੰਡਰ ਇਹ FIR ਦਰਜ ਹੋਈ ਹੈ? ਬਿਲਕੁਲ ਜੀ, 100%। ਪਰ ਜੇ ਜਗਰੂਪ ਜੀ ਮੈਂ ਗੱਲ ਕਰਾਂ ਕੈਪਟਨ ਦੀ ਸਰਕਾਰ ਦੇ ਵਿੱਚ ਪ੍ਰਤਾਪ ਸਿੰਘ ਬਾਜਵੇ ਦੀ ਖੁਦ ਹੀ ਇੰਨੀ ਨਹੀਂ ਚੱਲ ਰਹੀ, ਉਹ ਤੁਹਾਡੇ 'ਤੇ ਪਰਚਾ ਕਿਵੇਂ ਦਰਜ ਕਰਵਾਉਣਗੇ? ਇਹ ਤਾਂ ਉਹ ਜੀ ਫਰਸਟ੍ਰੇਸ਼ਨ ਸਾਡੇ 'ਤੇ ਕੱਢ ਰਿਹਾ ਸਰਕਾਰ 'ਚ, ਉਹਨਾਂ ਦੀ ਚੱਲ ਨਹੀਂ ਰਹੀ, ਅਤੇ ਜਿਹੜੀ ਗਰੀਬ ਆ ਗਰੀਬ ਮਾਰ ਕਰ ਰਿਹਾ ਸਾਡੇ 'ਤੇ। ਤੁਹਾਡੀ ਪੋਲੀਟੀਕਲ ਐਕਟੀਵੇਸ਼ਨ ਕਿੰਨੀ ਕੁ ਹੈ ਗੁਰਦਾਸਪੁਰ ਹਲਕੇ ਦੇ ਵਿੱਚ? ਮੈਂ ਜੀ ਉੱਥੇ ਲੋਕਲ ਮਾਰਕੀਟ ਕਮੇਟੀ ਦਾ ਚੇਅਰਮੈਨ ਰਹਿ ਚੁੱਕਿਆ 2009 'ਚ, ਪੁਰਾਣੀ ਜਿਹੜੀ ਪਹਿਲੀ ਅਕਾਲੀ ਦਲ ਦੀ ਸਰਕਾਰ ਸੀ, ਉੱਥੇ ਮੈਂ ਮਾਰਕੀਟ ਕਮੇਟੀ ਕਾਨੂੰਨ ਗੁਰਦਾਸਪੁਰ ਦਾ ਚੇਅਰਮੈਨ ਸੀ। ਅੱਛਾ ਜੀ ਜੀ। ਅਤੇ ਇਹ ਹੁਣ ਹਾਈਕੋਰਟ ਦੇ ਵਿੱਚ ਤੁਹਾਨੂੰ ਕਿਸ ਗਰਾਊਂਡਸ 'ਤੇ ਬੇਲ ਮਿਲੀ ਹੈ? ਕੀ ਤੁਸੀਂ ਇਹ ਰਿਵੀਲ ਕੀਤਾ ਕਿ ਇਹ ਪੋਲੀਟੀਕਲ ਵੈਂਡਾਟਾ ਸੀ ਤੁਹਾਡੇ? ਬਿਲਕੁਲ ਜੀ, ਅਸੀਂ ਗਰਾਊਂਡ ਇਹ ਲਿਆ ਕਿ ਇਹ ਕੇਸ ਹੀ ਕਲੀਅਰ ਕੱਟ ਪੋਲੀਟੀਕਲ ਵੈਂਡਾਟਾ ਦਾ ਹੈ, ਕਿਉਂਕਿ ਇਹ ਪ੍ਰਾਈਵੇਟ ਬੰਦਾ ਜਿਹੜਾ ਕਿ ਕਾਂਗਰਸ ਦੇ ਉੱਥੋਂ ਦੇ ਲੋਕਲ ਲੀਡਰ ਨੇ, ਉਹਨਾਂ ਦਾ ਰਾਈਟ ਹੈਂਡ ਬੰਦਾ ਕੰਪਲੇਨ ਕਰ ਰਿਹਾ, ਅਤੇ ਸਾਡੇ ਖਿਲਾਫ ਇੱਕ ਤਾਂ ਜੇ ਅਸੀਂ ਚੋਰੀ ਕੀਤੀ ਹੈ, ਚੋਰੀ ਦੀ ਬਰਾਮਦਗੀ ਹੋਣੀ ਚਾਹੀਦੀ ਆ, ਕੋਈ ਬਰਾਮਦਗੀ ਨਹੀਂ ਹੋਈ, ਕੋਈ ਜਿਹੜੀ ਕੰਪਲੇਨ ਆ ਜਾਂ ਤਾਂ ਉਹਦੀ ਕੋਈ ਲੋਕਲ ਪਿੰਡ ਵਾਲਾ ਕੰਪਲੇਨ ਕਰੇ, ਜਾਂ ਜਿਹਦੀ ਜ਼ਮੀਨ 'ਚ ਹੋਈ ਆ ਉਹ ਕੰਪਲੇਨ ਕਰੇ, ਜਾਂ ਸਰਕਾਰ ਦਾ ਜਿਹੜੇ ਹੈਗੇ ਆ ਮਾਈਨਿੰਗ ਵਾਲੇ ਉਹ ਕੰਪਲੇਨ ਕਰਨ, ਇੱਕ ਕਾਂਗਰਸ ਦਾ ਬੰਦਾ ਕੰਪਲੇਨ ਕਰਦਾ ਅਤੇ ਉਹਦੀ ਕੰਪਲੇਨ 'ਤੇ ਪਰਚਾ ਦਰਜ ਹੋ ਰਿਹਾ, ਔਰ ਕੰਪਲੇਨ ਵੀ ਜਿਹੜੀ ਆ ਇੱਕ ਹਾਸੋਹੀਣੀ ਗੱਲ ਹੋ ਜਾਂਦੀ ਕਿ 6 ਸਾਲ ਪੁਰਾਣੀ ਕੰਪਲੇਨ ਜਿਹੜੀ ਆ ਉਹਨੂੰ ਹੁਣ ਚੱਕ ਕੇ ਉੱਤੇ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ, ਇਹ ਤਾਂ ਕਲੀਅਰ ਕੱਟ ਵੰਡਾਟਾ ਹੀ ਦੱਸਦਾ ਹੈ। ਤੁਹਾਨੂੰ ਮਾਈਨਿੰਗ ਦੇ ਵਿੱਚ ਕਿਵੇਂ ਇਨਵੋਲਵ ਕੀਤਾ? ਕਿ ਤੁਸੀਂ ਆਪਣੀ ਸਰਕਾਰ ਵੇਲੇ ਮਾਈਨਿੰਗ ਕਰਦੇ ਰਹੇ ਸੀ ਏਰੀਆ 'ਚ? ਬਿਲਕੁਲ ਨਹੀਂ ਜੀ, ਕੋਈ ਮਾਈਨਿੰਗ ਦਾ ਕੋਈ ਵੀ, ਤੁਸੀਂ ਮੈਂ ਕਹਿੰਦਾ ਮੇਰੇ ਕੋਲ ਨਹੀਂ, ਤੁਸੀਂ ਲੋਕਲ ਜਾ ਕੇ ਉੱਥੇ ਜਿੱਥੇ ਪਰਚਾ ਦਰਜ ਹੋਇਆ ਲੋਕਾਂ ਕੋਲ ਜਾ ਕੇ ਪਤਾ ਕਰ ਸਕਦੇ ਹੋ ਕਿ ਉੱਥੇ ਅਸੀਂ ਕੋਈ ਮਾਈਨਿੰਗ ਕੀਤੀ ਹੈ ਕਿ ਨਹੀਂ ਕੀਤੀ। ਫਿਰ ਤੁਹਾਨੂੰ ਕਿਵੇਂ ਇਹਨਾਂ ਨੇ ਮਾਈਨਿੰਗ ਇਲੀਗਲ ਮਾਈਨਿੰਗ ਦੇ ਵਿੱਚ ਡਰੈਗ ਕਰ ਲਿਆ? ਇਹ ਪੋਲੀਟੀਕਲ ਵੰਡਾਟਾ ਹੈ ਜੀ, ਕਲੀਅਰ ਕੱਟ ਪੋਲੀਟੀਕਲ ਵੰਡਾਟਾ ਦਾ ਕੇਸ ਆ, ਹੋਰ ਕੋਈ ਕੇਸ ਬਣਿਆ ਨਹੀਂ, ਜਿਹੜਾ ਕੋਈ ਸੀਗਾ ਚਾਂਸ ਉਹ ਇਹਨਾਂ ਨੇ ਬਣਾ ਕੇ ਅਤੇ ਪਰਚਾ ਕਰ ਦਿੱਤਾ ਸਾਡੇ। ਅਤੇ ਹੁਣ ਇਸ ਪਰਚਾ ਦਰਜ ਹੋਣ ਤੋਂ ਬਾਅਦ ਹਲਕੇ ਦੇ ਵਿੱਚ ਵੀ ਕਾਫੀ ਤੁਹਾਡੀ ਇਮੇਜ ਟਾਰਨਿਸ਼ ਹੋਈ ਹੋਊਗੀ, ਉਹਨੂੰ ਰਿਕਵਰ ਕਿਵੇਂ ਕਰੋਗੇ? ਵੇਖੋ ਜੀ, ਇਹ ਟਾਰਨਿਸ਼ ਉਹਦੀ ਹੁੰਦੀ ਹੈ ਜਿਹੜਾ ਕਰਦਾ ਰਿਹਾ ਹੋਵੇ, ਅਸੀਂ ਕੀਤੀ ਨਹੀਂ। ਜਿਹੜਾ ਸੱਚ ਆ ਸੱਚ ਕਦੀ ਲੁੱਕੇ ਨਹੀਂ ਰਹਿੰਦਾ, ਜਿਹੜਾ ਝੂਠ ਆ ਉਹ ਥੋੜ੍ਹੇ ਦਿਨ ਚੱਲਦਾ, ਬਾਜਵੇ ਉਹਨਾਂ ਦਾ ਝੂਠ 20 ਦਿਨ ਚੱਲਿਆ ਤਾਂ ਹਾਈਕੋਰਟ 'ਚੋਂ ਮੈਨੂੰ ਬੇਲ ਮਿਲ ਗਈ ਆ। ਜਿਹੜਾ ਸੱਚਾ ਬੰਦਾ ਉਹਨੂੰ ਕਿਸੇ ਨੂੰ ਡਰਨ ਦੀ ਲੋੜ ਨਹੀਂ। ਦਿਸ ਵਾਜ ਬੇਸਿਕਲੀ ਡਨ ਟੂ ਟਾਰਨਿਸ਼ ਆਫ ਫੈਮਿਲੀ ਰੈਪੂਟੇਸ਼ਨ ਇਨ ਦੈਟ ਏਰੀਆ, ਕਿਉਂਕਿ ਮੇਰੇ ਫਾਦਰ ਮੇਰੇ ਦਾਦਾ ਜੀ ਇੱਥੋਂ MLA ਰਹੇ ਨੇ 1977 ਤੋਂ ਲੈ ਕੇ ਅਜੇ ਤੱਕ ਅਸੀਂ ਬਾਜਵਾ ਫੈਮਿਲੀ ਦੇ ਖਿਲਾਫ 50 ਸਾਲ ਤੋਂ ਇੱਕ ਦੂਜੇ ਦੇ ਖਿਲਾਫ ਇਲੈਕਸ਼ਨਾਂ ਲੜ ਰਹੇ ਹਾਂ, ਅਤੇ ਹਰ ਵਾਰ ਜਦੋਂ ਪਿਛਲੀ ਕਾਂਗਰਸ ਦੀ ਸਰਕਾਰ ਵੀ ਆਈ ਸੀ ਉਦੋਂ ਵੀ ਇਹੀ ਪ੍ਰਤਾਪ ਸਿੰਘ ਬਾਜਵਾ ਸੀ ਜਿਨ੍ਹਾਂ ਨੇ ਮੇਰੇ ਫਾਦਰ 'ਤੇ ਝੂਠਾ ਕੇਸ ਦਰਜ ਕੀਤਾ ਸੀ, ਅਤੇ ਮੇਰੇ ਫਾਦਰ ਉਸ ਤੋਂ ਬਾਅਦ ਉਹ ਕੇਸ 'ਚੋਂ ਅਕਵਿਟ ਹੋਏ ਸੀ, ਅਤੇ ਹੁਣ ਦੁਬਾਰਾ ਸਰਕਾਰ ਆਈ ਹੈ ਅਤੇ ਦੁਬਾਰਾ ਹੁਣ ਸਾਡੇ 'ਤੇ ਪਰਚਿਆਂ ਦਾ ਉਹੀ ਸਿਲਸਿਲਾ ਜਿਹੜਾ ਪੁਰਾਣੀ ਦਾ ਵੈਲਰੀ ਉਹ ਇਹਨਾਂ ਨੇ ਸ਼ੁਰੂ ਕਰ ਦਿੱਤਾ। ਇਹ ਰਾਈਵੇਲਰੀ ਨੂੰ ਤੁਸੀਂ ਕਹਿ ਰਹੇ ਹੋ ਵੀ ਟ੍ਰੈਂਡ ਚੱਲਦਾ ਹੈ ਕਿ ਜਦੋਂ ਉਹਨਾਂ ਦੀ ਸਰਕਾਰ ਆਉਂਦੀ ਹੈ ਤੁਹਾਡੇ 'ਤੇ ਪਰਚੇ ਦਰਜ ਕਰਾਉਂਦੇ ਆ, ਇਹ ਇੱਦਾਂ ਦਾ ਮਤਲਬ ਕਿਹਨੇ ਸ਼ੁਰੂਆਤ ਕਿਵੇਂ ਕੀਤੀ ਤੁਹਾਡੇ ਵੱਲੋਂ ਵੀ ਸ਼ੁਰੂਆਤ ਹੋਈ? ਅਸੀਂ ਅਜੇ ਤੱਕ ਬਾਜਵਾ ਫੈਮਿਲੀ ਦਾ ਕੋਈ ਪਰਚਾ ਨਹੀਂ ਕਰਵਾਇਆ, 10 ਸਾਲ ਸਾਡੀ ਸਰਕਾਰ ਰਹੀ ਹੈ, ਪਹਿਲਾਂ ਵੀ 1997 ਤੋਂ 2002 ਤੱਕ ਰਹੀ ਆ, ਮੇਰੇ ਫਾਦਰ ਰੈਵਨਿਊ ਮਿਨਿਸਟਰ ਰਹੇ ਨੇ, ਐਜੂਕੇਸ਼ਨ ਮਿਨਿਸਟਰ ਰਹੇ ਨੇ, ਅਸੀਂ ਇੱਕ ਵੀ ਪਰਚਾ ਸਿਆਸੀ ਬਦਲਾਖੋਰੀ ਦਾ ਉਹਨਾਂ 'ਤੇ ਨਹੀਂ ਕਰਾਇਆ। ਪਰ ਉਹ ਜਿਹੜਾ ਉਹ ਇਸ ਗੱਲ ਤੋਂ ਬਾਜ਼ ਨਹੀਂ ਆਉਂਦੇ, ਜਦੋਂ ਸਰਕਾਰ ਆਉਂਦੀ ਆ ਉਹ ਪੋਲੀਟੀਕਲ ਰਿਵੈਲਰੀ ਜਿਹੜੀ ਆ ਉਹ ਸਾਡੇ ਨਾਲ ਕੱਢਦੇ ਆ। ਸੋ ਇਹ ਸੀਗੇ ਜਗਰੂਪ ਸਿੰਘ ਸੇਖਵਾਂ, ਜਿਨ੍ਹਾਂ ਦਾ ਕਹਿਣਾ ਇਹ ਹੈ ਕਿ ਪ੍ਰਤਾਪ ਸਿੰਘ ਬਾਜਵੇ ਦੀ ਕੈਪਟਨ ਸਰਕਾਰ ਦੇ ਵਿੱਚ ਤਾਂ ਨਹੀਂ ਚੱਲ ਰਹੀ, ਪਰ ਫਰਸਟ੍ਰੇਸ਼ਨ ਉਹ ਆਪਣੇ ਹਲਕੇ 'ਤੇ ਪੋਲੀਟੀਕਲ ਰਾਈਵਲਰੀ ਨਾਲ ਕੱਢ ਰਹੇ ਆ। ਪੋਲੀਟੀਕਲ ਵੈਂਡਾਟਾ ਨਾਲ ਸੇਵਾ ਸਿੰਘ ਸੇਖਵਾਂ ਦੇ ਬੇਟੇ 'ਤੇ ਇਲੀਗਲ ਮਾਈਨਿੰਗ ਦਾ ਪਰਚਾ ਦਰਜ ਕਰਾਇਆ ਗਿਆ, ਅਤੇ ਇਹ ਟ੍ਰੈਂਡ ਜਿਹੜਾ ਹੈ ਕਈ ਸਾਲਾਂ ਤੋਂ ਫੋਲੋ ਹੁੰਦਾ ਆ ਰਿਹਾ ਹੈ। ਜਦੋਂ ਵੀ ਕਾਂਗਰਸ ਦੀ ਸਰਕਾਰ ਆਉਂਦੀ ਹੈ ਪ੍ਰਤਾਪ ਸਿੰਘ ਬਾਜਵਾ ਸੇਖਵਾਂ ਫੈਮਿਲੀ ਨੂੰ ਟਾਰਗੇਟ ਕਰਦੇ ਆ। ਕੈਮਰਾ ਪਰਸਨ ਰਾਜਿੰਦਰ ਸਿੰਘ ਦੇ ਨਾਲ ਅਮਨਦੀਪ ਦੀਕਸ਼ਿਤ, ABP ਸਾਂਝਾ, ਚੰਡੀਗੜ੍ਹ।